ਮਾਮਲਾ, ਮੇਰੀ ਪਤਨੀ ਜੋ ਨਾਂ ਰਾਣੀ ਕੌਰ ਹੈ, ਉਹਨੂੰ ਥੋੜ੍ਹੀ ਜਿਹੀ ਚਾਲਦੀ ਚਾਲਣ ਵਗੈਰਾ ਸੀ ਅਤੇ ਡਾਕਟਰ ਨੂੰ ਦਿਖਾਇਆ, ਡਾਕਟਰ ਕਹਿੰਦੇ ਇਹਦੇ ਬੱਚੇ ਦਾ ਨਹੀਂ ਤਾਂ ਰਸੋਲੀ ਆਪਰੇਸ਼ਨ ਕਰਵਾ ਦਿਓ। ਮੈਂ ਕਿਹਾ ਜੀ ਕਰ ਦਿਓ। ਉਹਨਾਂ ਨੇ ਸਾਨੂੰ ਕਿਹਾ ਸਵੇਰੇ ਆ ਜਾਓ। ਅਗਲੇ ਦਿਨ ਅਸੀਂ ਆ ਗਏ, ਯਾਨੀ ਕਿ ਪਰਸੋਂ। ਪਰਸੋਂ ਆ ਗਿਆ ਨਾ, ਟੈਸਟ ਟੁਸਟ ਕਰ ਲਏ, ਟੈਸਟ ਟੁਸਟ ਕਹਿੰਦੇ ਐਕਸਰੇ ਕਰ ਲਿਆ, ECG ਕਰ ਲਿਆ, ਖੂਨ ਪਿਸ਼ਾਬ ਟੈਸਟ ਕਰ ਲਿਆ, ਕਹਿੰਦੇ ਨੋਰਮਲ ਹੈ, ਕੱਲ੍ਹ ਨੂੰ ਆਪਾਂ ਆਪਰੇਸ਼ਨ ਕਰ ਲਿਆ। ਇਹ ਕੱਲ੍ਹ ਦੀ ਗੱਲ, ਪਰਸੋਂ ਦੀ ਗੱਲ ਹੈ। ਕੱਲ੍ਹ ਇਹਨਾਂ ਨੇ ਪੌਣੇ ਇੱਕ 12 ਵਜੇ ਕਹਿੰਦੇ ਜੀ ਹੁਣ ਕਰਦੇ ਹਾਂ ਆਪਰੇਸ਼ਨ, ਆਪਰੇਸ਼ਨ ਥੀਏਟਰ 'ਚ ਲੈ ਗਏ। ਚਲ 2:30 ਵਜੇ ਜਦੋਂ ਆਪਰੇਸ਼ਨ ਥੀਏਟਰ 'ਚ ਬਾਹਰ ਕੱਢੇ, ਅਤੇ ਮੈਂ ਭੱਜ ਕੇ ਨੇੜੇ ਹੋਣਾ ਹੀ ਸੀਗਾ, ਉਦੋਂ ਕੰਬ ਰਹੇ ਸੀ ਅਤੇ ਕਹਿੰਦੇ ਮੇਰੇ ਦਰਦ ਬਹੁਤ ਹੋਇਆ, ਇਹਨਾਂ ਨੇ ਸੁਣਨ ਨਹੀਂ ਕਰਿਆ, ਮੈਨੂੰ ਬੇਹੋਸ਼ ਨਹੀਂ ਕਰਿਆ, ਮੇਰੇ ਤਾਂ ਪੇਟ ਪਾੜਤਾ। ਮੈਂ ਕਿਹਾ ਪੇਟ ਕਿਉਂ ਪਾੜਤਾ? ਇਹਦਾ ਦੂਰਬੀਨ ਨਾਲ ਆਪਰੇਸ਼ਨ ਹੋਣਾ ਸੀ, ਪੇਟ ਤਾਂ ਮਾੜਾ ਮੋਟਾ ਟੱਕੇ ਹੀ ਲਾਉਣਾ ਪੈਂਦਾ ਤੇ ਨਹੀਂ? ਕਹਿੰਦੀ ਨਹੀਂ ਪਾੜਤਾ ਜੀ, ਤਾਂ ਮੈਂ ਤਾਂ ਬਹੁਤ ਤੰਗ। ਮੈਂ ਕਿਹਾ ਅੱਛਾ ਚਲੋ, ਮੈਂ ਕਿਹਾ ਜਿਹੜਾ ਹੋ ਗਿਆ ਵਾਹਿਆ, ਕੋਈ ਨਹੀਂ, ਹੁਣ ਆਪਾਂ ਦਰਦ ਟਿਕਾਉਂਦੇ ਹਾਂ। ਮੈਂ ਆਏ ਫਿਰ ਕਹਿੰਦੇ ਅਸੀਂ ICU 'ਚ ਲੈ ਕੇ ਜਾਂਦੇ ਹਾਂ ਜੀ, ਉੱਥੇ ਪਾਵਾਂਗੇ, ਕਿ ਰੂਮ 'ਚ ਨਹੀਂ। ICU 'ਚ ਇਹਨਾਂ ਨੇ ਟੀਕੇ ਟੁਕੇ ਲਾਏ, ਕੁਛ ਦੇਰ ਬਾਅਦ ਥੋੜ੍ਹਾ ਦਰਦ ਘੱਟ ਗਿਆ। ਸ਼ਾਮ ਨੂੰ ਮੈਨੂੰ ਫਿਰ ਜਦੋਂ ਮੈਂ ਪਤਾ ਲੈਣ ਗਿਆ ਤਾਂ ਤੰਗ ਹੋ ਰਹੇ ਸੀ, ਹਾਲਤ ਡਾਊਨ ਸੀ। ਮੈਂ ਨਰਸਾਂ ਨੂੰ ਕਿਹਾ ਤੁਹਾਡੇ ਡਾਕਟਰ ਨੂੰ ਬੁਲਾ ਕੇ, ਭਾਈ ਇਹਦੇ ਦਿਖਾਓ ਹਾਲਤ, ਮੈਨੂੰ ਡਾਊਨ ਲੱਗਦੀ ਹੈ, ਬੱਤ ਜੀ ਲੈ ਰਹੀ ਹੈ। ਅਤੇ ਉਹ ਕਹਿੰਦੇ ਜੀ ਬਾਅਦ 'ਚ ਬੁਲਾ ਕੇ, ਕਹਿੰਦੇ ਅਸੀਂ ਦਿਖਾਤਾ ਜੀ ਟੀਕੇ ਲਾ ਤੇ ਠੀਕ ਹੈ ਜੀ। ਚਲੋ ਸੌਂ ਗਏ। ਸਵੇਰੇ 4:30 ਵਜੇ ਨਰਸ ਮੇਰੇ ਕੋਲ ਗਈ, ਕਹਿੰਦੇ ਜੀ ਤੁਹਾਨੂੰ ICU 'ਚ ਬੁਲਾਇਆ। ਮੈਂ ICU 'ਚ ਗਿਆ, ਦੇਖਿਆ ਤਾਂ ਸਾਹਮਣੇ ਡਾਕਟਰ ਸਾਹਿਬ ਘਬਰਾਏ ਖੜ੍ਹੇ, ਕਰਟਨ ਪਰਦੇ ਜੇ ਕਰਕੇ ਚਾਰੇ ਪਾਸੇ, ਅਤੇ ਉਹ ਬਨੋਟੀ ਸਾਹ ਦੇ ਰਹੇ ਸੀ ਬਿਲਕੁਲ। ਮੈਂ ਡਾਕਟਰ ਇਹ ਕੀ ਗੱਲ ਕਿਉਂ? ਕਹਿੰਦੇ ਜੀ ਕਈ ਵਾਰੀ ਕੋਈ ਗਲਤੀ ਫਲਤੀ ਰਹਿ ਜਾਂਦੀ ਹੈ, ਇਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ, ਇਹ ਤਾਂ ਜੀ ਮੁਸ਼ਕਿਲ ਹੈ। ਮੈਂ ਡਾਕਟਰ ਸਾਹਿਬ ਕਮਾਲ ਕਰਦੇ, ਨੋਰਮਲ ਲੈ ਕੇ ਆਇਆ, ਚੰਗੇ ਭਲੇ, ਇਹ ਕਿਵੇਂ ਹੋ ਸਕਦਾ? ਕਹਿੰਦੇ ਜੀ ਕਈ ਵਾਰੀ ਕੋਈ ਹੋ ਜਾਂਦਾ। ਆ ਗੱਲ ਆਪਰੇਸ਼ਨ ਕਰਨਾ ਸੀ, ਬੱਚੇ ਦਾ ਨਹੀਂ ਰਸੋਲੀਆਂ ਸੀਗੀਆਂ, ਬੱਚੇ ਦਾ ਨਹੀਂ ਡਾਕਟਰ। ਤੁਸੀਂ ਆਪ ਵੀ ਡਾਕਟਰ ਹੋ ਜੀ? ਮੈਂ ਪਿੰਡ 'ਚ ਆਰਮਪੀ ਡਾਕਟਰ ਹਾਂ। ਹਾਂਜੀ। ਇਹ ਜਿਹੜੇ ਹੈਗੇ ਐਮਐਸ ਡਾਕਟਰ ਕੁਆਲੀਫਾਈਡ ਡਾਕਟਰ, ਮੈਂ ਇਹਨਾਂ ਕੋਲ ਲੈ ਕੇ ਆਇਆ ਸੀ। ਕੀ ਨਾਮ ਹੈ ਹੋਸਪਿਟਲ ਦਾ? ਇੰਦਰਾਣੀ ਹੋਸਪਿਟਲ ਹੈ, ਜਿਹੜੀ ਡਾਕਟਰ ਸੰਗੀਤਾ ਅਗਰਵਾਲ ਹੈ, ਜਿਨ੍ਹਾਂ ਨੇ ਆਪਰੇਸ਼ਨ ਕੀਤਾ ਸੀ। ਕੀ ਮੰਗ ਕਰਦੇ ਸੀ? ਮੰਗ ਇਹੀ ਹੈ ਜੀ, ਕਾਰਵਾਈ ਹੋਵੇ, ਕਿ ਕੱਲ੍ਹ ਨੂੰ ਕਿਸੇ ਹੋਰ ਗਰੀਬ ਦਾ ਨਾ ਇਸ ਤਰ੍ਹਾਂ ਹੋ ਜੇ। ਮੇਰੇ ਗਰੀਬ ਮਰਦ ਚਲੋ ਹੋ ਗਈ, ਹੋਵਾ ਗਈ, ਮੇਰਾ ਤਾਂ ਘਰ ਬਰਬਾਦ ਹੋ ਗਿਆ, ਕਿਸੇ ਹੋਰ ਭਰਾ ਦਾ ਨਾ ਹੋਵੇ। ਪਿੰਡ ਦੇ ਸਾਡੇ ਭਰਾ ਨੇ ਸਾਰੇ, ਕਹਿੰਦੇ ਜੀ ਅਸੀਂ ਤਾਂ ਧਰਨਾ ਲਾਵਾਂਗੇ ਭਾਈ, ਮਤਲਬ ਜੇ ਤੁਹਾਡੇ ਨਾਲ ਆ, ਅਸੀਂ ਤਾਂ ਸਾਰੇ ਨਾਲ ਹੀ ਹੁੰਦੇ ਆ, ਭਰਾਵਾਂ ਨਾਲ ਹੀ ਭਰਾ, ਇਹਨਾਂ ਨਾਲ ਹੀ ਵਿਚਰਨਾ। ਚਲੋ ਅਸੀਂ ਸਾਰਾ ਉਹਨਾਂ ਨਾਲ, ਸਾਨੂੰ ਸਿੰਪਤੀ ਹੈ ਵੀ ਪੇਸ਼ੈਂਟ ਉਹ ਐਕਸਪਾਇਰ ਹੋਇਆ, ਕੋਈ ਆਪਰੇਸ਼ਨ ਦੇ ਅਸੀਂ ਜ਼ਿਆਦਾ ਪੈਸੇ ਵੀ ਨਹੀਂ ਲਏ ਸੀ, ਪੂਰਨ ਸਕੀਮ ਦੇ ਅੰਡਰ ਪੇਸ਼ੈਂਟ ਸੀਗਾ, ਪੇਸ਼ੈਂਟ ਦੇ ਰਿਸ਼ਤੇਦਾਰ, ਸਾਨੂੰ ਦੁੱਖ ਹੈ ਪੇਸ਼ੈਂਟ ਦੇ ਐਕਸਪਾਇਰ ਹੋਣ 'ਤੇ, ਪੇਸ਼ੈਂਟ ਦੇ ਰਿਸ਼ਤੇਦਾਰ ਉਹਨਾਂ ਦੀ ਇਹ ਨੂੰ ਲੈ ਕੇ ਜਾਣ ਲਈ ਤਿਆਰ ਸੀਗੇ, ਲੇਕਿਨ ਕੁਛ ਐਲੀਮੈਂਟਸ ਆ ਕੇ ਉਹਨਾਂ ਨੇ ਉਹਨਾਂ ਨੂੰ ਭੜਕਾਇਆ, ਅਤੇ ਉਹ ਕਹਿੰਦੇ ਜੀ ਅਸੀਂ 20 ਲੱਖ ਰੁਪਇਆ ਲੈ ਕੇ ਜਾਵਾਂਗੇ ਅਤੇ ਫਿਰ ਅਸੀਂ ਇੱਥੋਂ ਕਰਾਂਗੇ। ਧੱਕੇਸ਼ਾਹੀ ਕਰਨ ਲੱਗੇ, ਗਾਲੀ ਗਲੋਚ ਕਰਨ ਲੱਗੇ, ਨਾਅਰੇ ਲਾਉਣ ਲੱਗੇ, ਡਾਕਟਰਾਂ ਦੇ ਗਲੇ ਫੜ ਲਏ ਉਹਨਾਂ ਨੇ, ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਸਾਨੂੰ ਸਾਡੇ ਹੋਸਪਿਟਲਾਂ 'ਚ ਹੀ ਬਾਹਰ ਕੱਢਤਾ। ਅਤੇ ਮਤਲਬ ਅਸੀਂ ਇਹ ਇਕੱਲਾ ਇੱਕ ਇੰਸੀਡੈਂਸ ਨਹੀਂ ਹੋ ਰਿਹਾ, ਦੇਖੋ ਸਾਡਾ ਕੰਮ ਹੈ ਮਰੀਜ਼ਾਂ ਦਾ ਇਲਾਜ ਕਰਨਾ, ਅਸੀਂ ਬੜੇ ਘੱਟ ਰੇਟਾਂ ਦੇ, ਜਿਵੇਂ ਸਪੋਜ਼ ਆ ਭਗਤ ਪੂਰਨ 'ਚ ਹੀ ਹੋਇਆ, ਇਹਦੇ ਸਾਰੇ ਸਰਕਾਰ 12,000 ਜਾਂ 13,000 ਰੁਪਇਆ ਸਾਨੂੰ ਦਿੰਦੀ ਹੈ, ਕਿ ਅਸੀਂ ਕੱਲ੍ਹ ਨੂੰ ਆਪਦੇ ਹਸਪਤਾਲ ਬੰਦ ਕਰਤੇ ਤਾਂ ਆਹੀ ਆਪਰੇਸ਼ਨ ਜਾ ਕੇ ਜੇ ਕੋਆਪਰੇਟ ਕਰਾਂਗੇ 2-2 ਲੱਖ ਰੁਪਇਆ ਲੱਗੂਗਾ। ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈ, ਇਹ ਸਾਰੇ ਲੋਕ ਨਹੀਂ, ਇਹ ਲੋਕ ਡਾਕਟਰਾਂ ਦੇ ਨਾਲ ਹੈ, ਸਾਨੂੰ ਪਤਾ ਵੀ ਕਿਹੜੇ ਚੰਗੇ ਡਾਕਟਰ ਹੈ ਕੀ ਹੈ, ਪਰ ਇਹ ਕੁਛ ਬਲੈਕਮੇਲਰ ਜਿਹੜੇ ਅਨਸੋਸ਼ਲ ਐਲੀਮੈਂਟਸ ਹੈ ਸੋਸਾਇਟੀ ਦੇ, ਇਹ ਅੰਦਰ ਘੁਸ ਗਏ, ਉਹਨਾਂ ਨੇ ਕਿ ਸੋਚਣ ਲੱਗ ਗਏ ਵੀ ਡਾਕਟਰ ਇੱਕ ਸ਼ਰੀਫ ਕੌਮ ਹੈ, ਇੱਕ ਸ਼ਰੀਫ ਕਲਾਸ ਹੈ, ਇਹਨਾਂ ਨੂੰ ਜਿਵੇਂ ਮਰਜ਼ੀ ਦੋ ਚਾਰ ਗੱਲਾਂ ਕੱਢ ਕੇ ਡਰਾ ਕੇ ਧਮਕਾ ਕੇ ਇਹਨਾਂ ਤੋਂ ਅੰਦਰ ਹੀ ਅੰਦਰ ਪੈਸੇ ਲੈ, ਪੈਸੇ ਵੀ ਮਰੀਜ਼ ਜਿਹੜਾ ਜਿਹਦੇ ਨਾਲ ਪ੍ਰੋਬਲਮ ਆਈ ਹੁੰਦੀ ਹੈ ਉਹਦੇ ਕੋਲ ਨਹੀਂ ਪਹੁੰਚਦੀ, ਇਹ ਲੋਕ ਆਪਸ 'ਚ ਹੀ ਵੰਡ ਵੰਡ ਕੇ ਪੈਸੇ ਖਾਂਦੇ। ਅਸੀਂ ਧਰਨਾ ਇਹ ਲਾਇਆ ਕਿਉਂਕਿ ਹੁਣ ਸਾਡੇ ਕੋਲ ਕੋਈ ਹੋਰ ਨਹੀਂ ਸੀਗਾ, ਇਹ ਸਾਡੇ ਇੱਕ ਤਾਂ ਪਹਿਲਾਂ ਇੰਸੀਡੈਂਸ ਨਹੀਂ ਹੋਇਆ, ਸਾਡੇ ਕਈ ਵਾਰ ਇੰਸੀਡੈਂਸ ਇਸ ਟਾਈਪ ਦੇ ਹੋ ਚੁੱਕੇ, ਤਾਂ ਸਾਡੇ ਕੋਲ ਕੋਈ ਚਾਰਾ ਨਹੀਂ ਸੀਗਾ, ਇਹ ਅਨਸਟੋਪ ਇਹਦਾ ਇੱਕ ਕ੍ਰਾਈਮ ਸੀ ਜਿਹੜਾ ਕਿ ਡੇ ਬਾਈ ਡੇ ਇਹ ਵੱਧ ਜਾ ਰਿਹਾ ਸੀ, ਸਾਡੇ ਕੋਲ ਹੋਰ ਕੁਛ ਨਹੀਂ ਸੀ, ਅਸੀਂ ਹੁਣ ਆਪਣੇ ਹਸਪਤਾਲ ਬੰਦ ਕਰਕੇ ਅਤੇ ਸਾਨੂੰ ਇੱਥੇ ਧਰਨਾ ਲਾਉਣਾ ਪੈ ਰਿਹਾ, ਸਾਡੇ ਕੋਲ ਸਾਡੀ ਇਹ ਮਜਬੂਰੀ ਹੈ, ਅਸੀਂ ਕੋਈ ਸ਼ੌਕ ਨਾਲ ਨਹੀਂ ਲਾ ਰਹੇ, ਧੁੱਪਾਂ 'ਚ ਬੈਠੇ ਹਾਂ ਅਸੀਂ ਸਾਰਾ ਆਪਦੇ, ਅਸੀਂ ਆਪਦੀ ਡਿਗਨਿਟੀ ਕਰਕੇ ਸਿਰਫ ਸਾਨੂੰ ਇਹ ਹੈ ਵੀ ਸਾਨੂੰ ਇੱਜ਼ਤ ਨਾਲ ਪ੍ਰੈਕਟਿਸ ਕਰਨ ਦਾ ਸਾਨੂੰ ਉਹ ਦਿਓ, ਸਾਡੇ ਨਾਲ ਧੱਕਾ ਨਾ ਕਰੋ, ਗੱਲਬਾਤ ਕਰਨੀ ਹੈ ਠੀਕ ਹੈ, ਜੇ ਸਾਡੇ ਤੋਂ ਗਲਤੀ ਹੋਈ ਹੈ ਸਾਡੇ ਕੇਸ ਦਰਜ ਕਰਾਓ।